ਹਾਂਜੀ, ਕਿੱਦਾਂ ਜੀ ਸਾਰੇ? ਹੋਪ ਕਰਦਾ ਸਾਰੇ ਵਧੀਆ ਹੋਵੋਗੇ। ਵੈਲਕਮ ਬੈਕ ਅਗੇਨ। ਅੱਜ ਨਵੇਂ ਬਲੌਗ ਦੇ ਨਾਲ ਆਪਾਂ ਆ ਰਹੇ ਹਾਂ ਅਤੇ ਅੱਜ ਸਾਡੇ ਭਰਾ ਦਾ ਜਨਮ ਦਿਨ ਹੈ, ਆਪਣਾ ਅਤੁਲ ਭਰਾ ਜਿਹਨੂੰ ਮੈਂ ਮੋਟਾ ਭਾ ਇਹ ਕਹਿੰਦਾ ਅਤੇ ਅੱਜ ਆਪਣੇ ਭਰਾ ਦਾ ਜਨਮ ਦਿਨ ਹੈ। ਸੋਚਿਆ ਮੈਂ ਕਿਹਾ ਚਲੋ ਇੱਕ ਐਸਾ ਮੈਂਬਰੀ ਆਪਾਂ ਇੱਕ ਬਲੌਗ ਬਣਾ ਲਈਏ। ਬੜਾ ਅਰਸਾ ਹੋ ਗਿਆ ਅਸੀਂ ਬਲੌਗ ਪਾਇਆ ਨਹੀਂ, ਤੁਹਾਨੂੰ ਪਤਾ ਯਾਰ ਬਾਹਰਲੇ ਦੇਸ਼ਾਂ ਦੇ, ਚਲੋ ਹੁਣ ਮੈਨੂੰ ਕੀ ਦੱਸੀਏ ਹੈ ਨਾ, ਬਿਜ਼ਨਸ ਦਿਹਾੜੀ ਤਾਂ ਕਰਨਾ ਹੁੰਦਾ, ਦਿਹਾੜੀ ਤਾਂ ਤੁਹਾਨੂੰ ਪਤਾ ਹੀ ਹੈ ਨਾ। ਅਤੇ ਬੜੇ ਟਾਈਮ ਤੋਂ ਬਾਅਦ ਮੈਂ ਕਿਹਾ ਚੱਲ ਇੱਕ ਬਲੌਗ ਪਾ ਲਈਏ ਅਤੇ ਇੱਕ ਸਾਡੀ ਮੈਂਬਰੀ, ਯਾਦਗਾਰੀ ਮੈਂਬਰੀ ਰਹਿ ਜੂੰਗੀ ਹੈ ਨਾ, ਕਿ ਭਰਾ ਦੇ ਜਨਮ ਦਿਨ ਸੀਗਾ, ਆਪਾਂ ਗਏ ਸੀ ਅਤੇ ਅੱਜ ਆਪਾਂ ਲੰਡਨ ਜਾ ਰਹੇ ਹਾਂ ਅਤੇ ਲੰਡਨ ਆਪਾਂ ਪ੍ਰੀਤ ਨੂੰ ਵੀ ਮਿਲਾਂਗੇ, ਪ੍ਰੀਤ ਭਰਾ ਲੰਡਨ ਨਾਲ ਉਹਨੂੰ ਵੀ ਮਿਲਾਂਗੇ ਅਤੇ ਉੱਥੇ ਸਾਡੇ ਵਾਲੇ ਭਰਾ ਨੇ ਕੁੰਦਲ ਹੋਰੀ, ਸੋਰੀ ਸਾਰੇ ਆਪਣੇ ਭਰਾ ਵੱਲੋਂ ਸਾਰੇ ਰੂਬਰੂ ਕਰਾਵਾਂਗੇ ਅਤੇ ਪਹਿਲਾਂ ਰੂਬਰੂ ਕਰੋ ਸਾਡੇ ਉਸਤਾਦ ਪ੍ਰਦੀਪ ਸਿੰਘ, ਓਨਰ ਆਫ ਪਲੈਂਟੀ ਆਫ ਫਿਸ਼ ਕਾਰਗਲ ਲਿਆ ਦੇ ਵਿੱਚ ਬਲੂ। ਲੋ ਜੀ ਪੱਗ ਬੰਨ ਗਏ, ਆਏ ਹਾਏ ਹਾਏ ਹਾਏ, ਉਸਤਾਦ ਦੇ ਚਲਾਨ ਲਾ ਦਿੱਤਾ ਜਾਂ ਡਰਾਈਵਰ ਤੇ ਮੋਟਾ ਭਾ ਆਪਣਾ ਇੱਥੇ ਹੈ। ਮੋਟੇ ਭਾ ਚਾਹ ਨੀ ਉਤਰ ਰਿਹਾ ਸੀਗਾ, ਲਾਲੀ ਚਿਹਰੇ ਤੇ, ਚਿਹਰੇ ਤੇ ਲਾਲੀ ਦੱਸ ਰਹੀ ਹੈ ਕਿ ਮੁੰਡੇ ਦਾ ਆਟੋਮੈਟਿਕਲੀ ਲਾਲੀ ਆਣੀ ਵੀ ਚਿਹਰੇ ਤੇ, ਲਾਲੀਆਂ ਤੇ ਕੱਲ ਹੋਣੀਆਂ ਕਹਦਾ ਤੁਹਾਨੂੰ ਲੰਡਨ ਜਾ ਕੇ ਵਾਧੀ ਜ਼ਿਆਦਾ ਭੰਗਾਈ ਮਾਰਨੀ ਨੀ ਹੈ। ਚੰਗਾ ਜੀ, ਮਿਲਦੇ ਤੁਹਾਨੂੰ ਲੰਡਨ ਜਾ ਕੇ। ਪਹੁੰਚ ਗਿਆ ਲੰਡਨ ਅਤੇ ਦੋ ਤਿੰਨ ਘੰਟੇ ਸੋ ਕੇ ਆਰਾਮ ਕਰਕੇ ਆਪਾਂ ਨਹਾ ਦੋ ਕੇ ਹੁਣ ਚੱਲੇ ਹਾਂ ਜੀ ਗੇੜੀ ਛੇੜੀ ਮਾਰਨ ਲੰਡਨ ਦੇਖਣ। ਅਤੇ ਤੁਹਾਨੂੰ ਪਹਿਲਾਂ ਇੰਟਰੋਡਿਊਸ ਕਰਾਉਂਦੇ ਹਾਂ, ਇਹ ਕਹਿੰਦੇ ਕੁੰਦਲ, ਕੁੰਦਲ ਕਹਿੰਦੇ ਮੁੰਡੇ ਨੂੰ, ਯੂਕੇ ਦੀ ਧਰਤੀ ਦਾ। ਇਹ ਆਪਣਾ ਭਾਜੀ ਹੈ ਜੀ, ਵੱਡੇ ਭਰਾ ਸਾਡੇ, ਉਹ ਪਿੱਛੇ ਇੰਗਲੈਂਡ ਦਾ ਝੰਡਾ ਜਿਹੜਾ ਪਹਿਲਾਂ ਦੇਖਣ ਨੂੰ ਬੜਾ ਵਧੀਆ ਲੱਗਦਾ ਸੀ, ਹੈਂ ਹੁਣ ਕੌੜਾ ਕੌੜਾ ਜਿਹਾ ਲੱਗਦਾ ਹੁਣ ਇਹ। ਮੈਂ ਜੇ ਕਿਹਾ ਤਿਆਰ ਹੋਣ ਲੱਗਾ, ਬਸ ਚੰਦ ਹੀ ਮਿੰਟਾਂ ਦੇ ਵਿੱਚ ਚੰਦ ਹੋਰੀ ਤਿਆਰ ਹੋ ਜਾਣਗੇ। ਆਹ ਦੇਖੋ ਹੈ, ਸਰੀਰ ਝੜ ਗਿਆ ਯਾਰ ਪਹਿਲਾਂ ਨਾਲ ਤੇ ਥੋੜ੍ਹਾ ਜਿਹਾ। ਕੁੰਦਲ ਤੂੰ ਡਾਇਟ ਪਲਾਨ ਨਹੀਂ ਦਿੱਤਾ ਤਾਂ ਮੈਨੂੰ ਸਹੀ, ਉਹ ਬੜਾ ਗਿਆ ਟ੍ਰੇਨਿੰਗ ਟ੍ਰੇਨਰ, ਇਸ ਵਾਰ ਡਾਇਟ ਪਲਾਨ ਸਹੀ ਨਹੀਂ ਦਿੱਤਾ ਕੁੰਦਲ ਨੇ। ਚਲੋ ਕਰਦੇ ਹਾਂ, ਬਾਕੀ ਪ੍ਰੀਤ ਵੀ ਕਹਿੰਦੇ ਪੁੱਜਣੇ ਵਾਲਾ ਹੀ ਹੈ ਬਸ, ਅਤੇ ਵਿੱਚ ਜੇ ਮੂਡ ਜਿਹਾ ਚੇਂਜ ਹੋ ਗਿਆ ਤਾਂ ਮੇਰਾ ਦੋ ਤਿੰਨ ਘੰਟੇ ਸੌਣ ਤੋਂ ਬਾਅਦ, ਤਾਂ ਇਹ ਇੱਦਾਂ ਲੱਗਿਆ ਕਿ ਚਲੋ ਛੱਡੋ ਬਲੌਗ ਕਿਆ ਬਣਾਉਣਾ, ਛੱਡੋ ਆਪਣਾ ਘੁੰਮੋ ਫਿਰ ਵੈਸ਼ ਕਰੋ। ਪਰ
ਤੁਹਾਨੂੰ ਪਤਾ ਪਹਿਲਾਂ ਕਲਿਪਸ 2-4 ਮਿਲ ਪਹਿਲਾਂ ਬਣਾਈਆਂ ਦੀਆਂ, ਮੈਂ ਕਿਹਾ ਚਲੋ ਹੁਣ ਜਦੋਂ ਸ਼ੁਰੂ ਕੀਤਾ ਹੈ ਨਾ ਹੈ ਨਾ ਐਂਡ ਮੈਂ ਕਿਹਾ ਕਰੀਏ ਬਲੌਗ ਦਾ, ਆਪਾਂ ਸ਼ੁਰੂ ਕਰ ਹੀ ਦਿੱਤਾ ਹੈ ਅਤੇ ਜਿੰਨਾ ਵੀ ਹੋਇਆ ਬਲੌਗ ਆਪਾਂ ਅਪਲੋਡ ਕਰ ਦਾਂਗੇ ਅਤੇ ਬਾਕੀ ਦੇਖਦੇ ਹਾਂ ਅੱਗੇ ਕੀ ਹੁੰਦਾ, ਬਣੇ ਰਹੇ ਬਲੌਗ ਦੇ ਨਾਲ। ਨਵਾਨ ਸੰਧੂ ਫਿਰ ਰਾਤੀ ਧਰ ਤਾ ਨਾ ਲੋ ਜੀ ਆਡੇ ਕਹਿੰਦੇ ਬਰਥਡੇ ਬੋਏ ਆ ਗਿਆ ਏ ਬਰਥਡੇ ਬੋਏ। ਲੋ ਜੀ ਫੋਟੋ ਸ਼ੂਟ ਕਹਿੰਦੇ ਸ਼ੁਰੂ ਹੋ ਗਿਆ ਹੁਣ ਮੁੰਡਿਆਂ ਦਾ, ਜੇ ਮੇਰੀ ਫੋਟੋ ਵਧੀਆ ਆਈ ਮੈਂ ਇੰਸਟਾਗ੍ਰਾਮ ਤੇ ਅਪਲੋਡ ਕਰਾਂਗਾ ਤੇ ਆਹ ਭਰਾ ਮੇਰੀ ਫੋਟੋ ਖਿੱਚੇਗਾ। ਹੁਣ ਤਾਂ ਆਹ ਪੋਜ ਮਾਰਨਾ ਯਾਰ ਮੈਂ ਖਤਰਨਾਕ ਜਿਹਾ, ਉਹਦੇ ਬਾਅਦ ਇੱਕ ਏਦਾਂ ਬੇਸਬਰੀ ਤੋਂ ਇੰਤਜ਼ਾਰ ਸੀ ਫਰੀਦ ਯੂਕੇ ਵਾਲਾ ਤੁਹਾਡੇ ਸਾਹਮਣੇ ਹੈ ਕਹਿੰਦੇ ਲਾਲ ਬਾਗ। ਲਓ ਜੀ ਆਪਣਾ ਫਰੀਦ ਭਰਾ ਆ ਚੁੱਕਿਆ ਏ, ਇਹ ਕੁਛ ਏਦਾਂ ਨਹੀਂ ਗੱਲ ਜਿਹੜੀ ਤੋਂ ਪਹਿਲਾਂ ਵੀਡੀਓ ਬਣਾਈ ਹੈ ਨਾ ਕਲਿੱਪ ਤੇ ਉਹਦੇ ਵਿੱਚ 2x ਹੋਇਆ ਸੀ ਸਾਡਾ, ਜ਼ਿਆਦਾ ਹੀ ਜ਼ੂਮ ਹੋ ਗਿਆ ਤਾਂ ਕਰਕੇ ਸਾਨੂੰ ਫੇਰ ਕਲਿੱਪ ਬਣਾਉਣੀ ਪਈ ਇੱਕ ਹੈ ਨਾ। ਆਪਣਾ ਚੈਨਲ ਸਾਡਾ ਜੋ ਮਰਜ਼ੀ ਕਰੀਏ ਐਡ ਕਰੀਏ ਕੱਟੀਏ, ਉਹ ਦੇਖ ਟੀਂਡੀ ਹੋਣ ਲੱਗ ਪਈ ਗੱਡੀ ਦੀ, ਬ੍ਰੀਜ ਆ ਗਿਆ ਕਹਿੰਦੇ ਇਹ ਇਹਨਾਂ ਸਹਿਰਨ ਤਾਂ ਵੱਜਦੇ ਆ, ਕੋਈ ਧਾਕੜ ਬੰਦਾ ਆਉਂਦਾ ਉਹਨਾਂ ਸਹਿਰਨ ਤਾਂ ਵੱਜਦੇ ਹੁੰਦੇ। ਭਰਾ ਦੀ ਆਉਣ ਦੀ ਖੁਸ਼ੀ ਵਿੱਚ ਜੂਸ ਪਿਲਾ ਰਹੇ ਭਰਾ ਨੂੰ ਐਪਲ ਜੂਸ, ਬਲਜੀਤ ਸਿੰਘ ਕਹਿੰਦੇ ਨਹੀਂ ਯਾਰ ਸੋਹਣਾ ਲੱਗਦਾ ਤਾਂ ਬਣਾਇਆ ਕਰਦਾ ਮੈਂ, ਹੁਣ ਤੇ ਤਿਆਰੀ ਸ਼ੁਰੂ ਹੋਈ ਅੱਲਾ ਦੀ ਕਸਮ ਵਾਲੀ ਗੱਲ ਹੈ। ਮੋਟੇ ਕੁੰਡਲ ਭਾਜੀ ਹੋਰੀ ਉਹ ਕਰੇ ਕਰਦੇ ਕੋਕ ਪਾਇਆ ਕਰਦੇ ਨਾ, ਮਹਿਮਾਨ ਸਾਡੇ ਮਹਿਮਾਨ ਲਈ ਕੋਕ, ਤੁਹਾਨੂੰ ਪਤਾ ਯਾਰ ਅਸੀਂ ਖਾਤਰਦਾਰੀ ਪੂਰੀ ਕਰਨੀ ਯਾਰ, ਇਹੋ ਜਿਹੀ ਗੱਲ ਨੀ ਹੈ ਨਾ। ਲਓ ਜੀ ਮੁੰਡੇ ਹੋ ਗਏ ਰੇਡੀ ਸ਼ੇਡੀ ਤੇ ਚੱਲੇ ਆ ਆਪਾਂ ਮੋਟੇ ਭਰਾ ਹੋ ਰਹੀ ਆ ਗਏ ਨੇ ਅੰਗੂਰ ਕਰ ਮੇਰੇ ਲਈ, ਤੁਹਾਨੂੰ ਪਤਾ ਯਾਰ ਮੈਂ ਫਰੂਟ ਬਾਲਾ ਛਕੀ ਹੈ। ਨੀਲ ਬਾਜ ਦੀ ਪੰਜਾ ਹੋਣਾ ਇੱਕੀ ਦੀ ਕਵੰਜਾ ਸੀ ਕਸਰ ਕੱਢੀ ਦੀ ਫਾਦੂ।
ਤੇ ਬੋਏ ਨੇ ਜਿੱਦ ਕੀਤੀ ਕਹਿੰਦਾ ਪਿਕਨਿਕ ਮਨਾਉਣ ਜਾਣਾ ਕਹਿੰਦੇ ਤੇ ਪਿਕਨਿਕ ਮਨਾਉਣ ਆ ਰਹੇ ਆ ਆਪਾਂ ਪਿਕਨਿਕ ਮਨਾ ਰਹੇ ਮੁੰਡੇ ਵਧੀਆ ਫਰੂਟਸ ਵਗੈਰਾ ਖਾ ਰਹੇ ਇੱਥੇ ਤੁਹਾਨੂੰ ਪਤਾ ਹੈਲਦੀ ਮੁੰਡੇ ਮੇਰੇ ਪਿੰਡ ਦੇ ਜਿਹੜੀ ਮੁੰਡੇ ਪਿੰਡ ਦੇ ਹੈਲਦੀ ਚੀਜ਼ਾਂ ਖਾ ਰਹੇ ਮੁੰਡੇ ਚੇਅਰਸ ਚੱਕੋ ਫਿਰ ਚੱਕੋ ਗਲਾਸ ਚੱਕੋ ਗਲਾਸ ਯਾਰ ਕੋਕ ਯਾਰ ਕੋਈ ਨੀ ਉਹ ਲਾ ਦਾਂਗੇ ਗਾਣਾ ਲਾ ਦਾਂਗੇ ਯਾਰ ਚੱਕੋ ਫਿਰ ਇਹਨੂੰ ਆ ਗਏ ਨੇ ਪੱਪੂ ਦੇ ਢਾਬੇ ਦੇ ਹੁਣ ਦੇਖਦੇ ਕਿ ਪੱਪੂ ਦੇ ਢਾਬੇ ਦੇ ਕੀ ਬਣਦਾ ਪ੍ਰੀਤ ਕਹਿੰਦੇ ਪੱਗ ਪਹੁੰਚ ਮੀ ਕਹਿੰਦੇ 50 ਪੱਪੂ ਪ੍ਰੀਤ ਦੀ ਪ੍ਰੀਤ ਜੀ 50 ਅੰਦਰ ਕਰ ਲਓ ਥੋੜ੍ਹੀ ਜਿਹੀ ਓਏ ਹੋਏ ਧੱਕ ਪਾਈ ਹੋਈ ਪ੍ਰੀਤ ਨੇ ਕਹਿੰਦੇ ਲਾਲ ਵੇ ਮੇਰੀ ਖੁੱਲ ਗਈ ਪਟਕ ਦੇਣੀ ਅੱਖ ਵੇ ਗਲੀ ਦੇ ਵਿੱਚ ਕੌਣ ਲੰਘੇ ਆ ਪ੍ਰੀਤ ਲੰਘੇ ਆ ਉਹੀ ਬੁਲਟ ਤੇ ਲੰਘਿਆ ਡੁੱਗ ਡੁੱਗ ਕਰਦਾ ਲੰਘਿਆ ਇਹ ਉੱਧਰ ਬੈਠੂਗਾ ਇੱਧਰ ਕਿੱਧਰ ਯਾਰ ਉੱਧਰ ਕੁੰਡਲ ਜੀ ਕੀ ਆਰਡਰ ਕਰਨਾ ਚਾਹੋਗੇ ਤੁਸੀਂ ਕੀ ਖਾਣਾ ਚਾਹੋਗੇ ਪਹਿਲੇ ਪਕੌੜੇ ਤਾਂ ਮੈਂ ਵੀ ਬੜੇ ਸਵਾਦਿਸ਼ਟ ਬਣਾ ਲਾ ਜੀ ਕਿਹੜੇ ਕਿਹੜੇ ਪਕੌੜੇ ਚਿਕਨ ਬਿਰਿਆਨੀ ਪਕੌੜੇ ਦੇਖੋ ਕਿਹੜੇ ਕਿਹੜੇ ਆਪਾਂ ਵੀ ਪਕੌੜਿਆਂ ਦਾ ਕੰਮ ਕਰਦੇ ਰਹੇ ਹਾਂ ਪ੍ਰੀਤ ਵੀ ਪਕੌੜਿਆਂ ਦਾ ਕੰਮ ਕਰਦੇ ਰਹੇ ਪ੍ਰੀਤ ਕਿਹੜੇ ਕਿਹੜੇ ਪਕੌੜੇ ਬਣਾ ਦਿੰਦਾ ਸਾਰੇ ਜਿਹੜੇ ਮਰਜ਼ੀ ਤੁਸੀਂ ਜਿਹੜੇ ਮਰਜ਼ੀ ਕਮੈਂਟ ਕਰੋ ਜਿਹੜੇ ਪਕੌੜੇ ਖਾਣੇ ਦੇ ਉਹੀ ਪਕੌੜਾ ਬਣੂਗਾ ਹਾਂਜੀ ਲੋ ਜੀ ਕਹਿੰਦੇ ਕੁੰਦਲ ਨੇ ਮੰਗਾਇਆ ਸੀ ਮਸ਼ਰੂਮ ਪਨੀਰ ਕਿਹੜਾ ਸਬਰ ਕਰ ਲੈ ਸਭ ਕੁਝ ਮਿਲ ਜਾਣਾ ਤੈਨੂੰ ਸਬਰ ਕਰ ਕੇ ਇੰਨਾ ਕਰ ਗਿਆ ਯਾਰ ਕਿੱਦਾਂ ਹੈ ਲੋਕ ਕਈ ਕਹਿੰਦੇ ਲੋਕ ਦਾਰੂਆਂ ਦੂਰਾਂ ਪੀਂਦੇ ਹੈ ਚਲੋ ਯਾਰ ਆਈ ਜਾ ਗਿਆ ਸਾਨੂੰ ਅੱਧੇ ਪਾ ਲਾ ਅੱਧੇ ਦੇ ਬ੍ਰਦਰਸ
ਕੋਟੇ ਭਰਾ ਜਾਂਦਾ ਮੇਰੇ ਦਾ ਬਲਜੀਤ ਭਰਾ ਜਾਂਦਾ ਹੈਪੀ ਬਰਥਡੇ ਬ੍ਰੋ ਹੈਪੀ ਬਰਥਡੇ ਕੋਟੇ ਭਾ ਪ੍ਰੀਤ ਤੇ ਹੈਗਾ ਪ੍ਰੀਤ ਪ੍ਰੀਤ ਬੇਰ ਸੀ ਪ੍ਰੀਤ ਆਲਾ ਵੀਰ ਦੇ ਪਰ ਸਾਲ ਦੇ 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 ਤਾ ਅੰਦਰ ਨੂੰ ਵੀ ਹੋ ਆਲਾ ਭਾਜੀ ਹੈਪੀ ਬਰਥਡੇ ਟੂ ਕਿਹੜਾ ਜਨਮ ਦਿਨ ਦਾ ਮੇਰਾ ਆਪਾਂ ਦੇ ਆਣੇ ਦੋਹਾਂ ਦਾ ਮੇਰਾ ਵੀ ਹੈਗਾ ਸਾਰਾ ਖਾ ਗਿਆ ਬਸ ਆ ਬਹੁਤ ਹੈ ਹੈਪੀ ਬਰਥਡੇ ਲੋਲੀ ਹੈਪੀ ਬਰਥਡੇ ਮੰਨ ਗਿਆ ਆਪਣੇ ਭਰਾ ਦਾ ਦੇਖ ਵੀ ਉਹ ਘੱਟ ਲਿਪੜ ਗਿਆ ਭਰਾ ਆਪਣਾ ਕੱਲ ਉਹ ਦੇਖਦੇ ਹੁਣ ਕੱਲ ਕੀ ਬਣਦਾ ਮੋਰਨਿੰਗ ਮਿਲਦੇ ਗੁੱਡ ਮੋਰਨਿੰਗ ਫਰੋਮ ਲੰਡਨ ਸੱਜਰੀ ਸਵੇਰ ਤੇ ਸਵੇਰ ਹੋ ਚੁੱਕੀ ਹੈ ਸਵੇਰ ਦੇ ਬਚ ਚੁੱਕੇ ਨੇ ਚਾਰ ਦੁਪਹਿਰ ਦੇ ਸਾਰੇ ਅੱਛਾ ਸਾਡੀ ਸਵੇਰ ਜਦੋਂ ਅੱਖ ਖੁੱਲਦੀ ਸਵੇਰ ਤਾਂ ਜਦੋਂ ਸਵੇਰ ਹੋ ਚੁੱਕੀ ਹੈ ਸਵੇਰ ਦੇ ਵੱਜ ਗਏ ਦੁਪਹਿਰ ਵਾਲੀ ਚਾਰ ਤੇ ਸਾਹਮਣੇ ਪ੍ਰੀਤ ਦ ਸਮਾਰਟ ਬੋਏ ਵਾਟਰ ਪੀ ਰਿਹਾ ਕੱਲ ਦੀ ਨੂੰ ਡੀਹਾਈਡਰੇਸ਼ਨ ਹੋ ਗਈ ਮੈਨੂੰ ਨਹੀਂ ਪਤਾ ਕਿਵੇਂ ਹੋਈ ਕੱਲ ਪਾਣੀ ਘੱਟ ਪੀਤਾ ਇਹਨੇ ਕੱਲ ਸਾਰਾ ਦਿਨ ਕਰਦਾ ਰਿਹਾ ਹੁੰਦਲ ਭਾਜੀ ਹੁੰਦਲ ਭਾਜੀ ਐਂਡ ਚ ਡਿਗੜਾ ਕੁੰਡਲ ਰਾਤੀ ਗੌਰ ਨਾਮ ਸੁਣਿਆ ਰਾਤੀ ਸਲਾਹ ਉਹ ਰੌਲਾ ਆਪਾਂ ਨਹੀਂ ਨਾ ਇਹਨੇ ਕਿਹਾ ਫਿਰ ਮੈਨੂੰ ਸੁਣਿਆ ਮੈਂ ਕਿਹਾ ਯਾਰ ਮੇਰਾ ਨਾਂ ਤਾਂ ਕੁੰਡਲ ਤੂੰ ਹੁੰਦਲ ਕੱਲ ਤੂੰ ਹੁੰਦਲ ਹੁੰਦਲ ਕਹੀ ਜਾ ਗੱਲ ਐਂ ਤੂੰ ਭਰਾ ਮੈਂ ਕੁੰਡਲ ਆਵਾਂ ਠੀਕ ਓਕੇ ਤੇ ਹੁਣ ਆਪਾਂ ਰੇਡੀ ਸ਼ੇਡੀ ਹੋ ਗਏ ਜਿਹਨਾਂ ਨੇ ਨਹਾਉਣਾ ਤਾਂ ਉਹ ਨਹਾ ਲਏ ਜਿਹੜੇ ਇੱਕ ਅੱਧਾ ਨਹੀਂ ਨਹਾਤਾ ਸਾਡੇ ਚਲੋ ਕੋਈ ਨੀ ਜਿਹੜਾ ਨਹੀਂ ਨਹਾਤਾ ਚਲੋ ਤੇ ਆਪਾਂ ਹੁਣ ਚੱਲੇ ਆ ਇੱਥੇ ਕੋਈ ਨੀਅਰ ਬਾਈ ਗਿਆ ਹੈ ਜੈਂਟਲਮੈਨ ਜੈਂਟਲਮੈਨ ਨਾਮ ਦੀ ਚੀਜ਼ ਹੈ ਕੋਈ ਮੈਨੂੰ ਨੀ ਪਤਾ ਕੀ ਹੈ ਕੀ ਨਹੀਂ ਆਪਾਂ ਚੱਲਦੇ ਦਾ ਜੈਂਟਲਮੈਨ ਜਾਣਾ ਆਪਾਂ ਉਹ ਛੋਟੇ ਹੁੰਦੇ ਜਾਂਦੇ ਕੋਈ ਸ਼ੋਰੂਮ ਹੈ ਜੈਂਟਲਮੈਨ ਉੱਥੇ ਕੱਪੜੇ ਕੁਪੜੇ ਮਿਲਦੇ ਆ ਮਿਲਦਾ ਯੂਨੀਸੈਕਸ ਕੱਪੜੇ ਹਾਂ ਕੱਪੜੇ ਲਵਾ ਕੇ ਲਵਾਉਂਦੇ ਆ ਉਹ ਨਹੀਂ ਮਿਲਦੇ ਹੁਣ ਨਾ ਜਿੱਦਾਂ ਤੂੰ ਚੇਂਜਿੰਗ ਚੇਂਜ ਕਰ ਸਕਦਾ ਨਾ ਜਿੱਦਾਂ ਡੋਨੇਟ ਨਹੀਂ ਕਰੀ ਇਹ ਲੈ ਨਹੀਂ ਇਹ ਲੈ ਨਹੀਂ ਇਹ ਤਾਂ ਉੱਥੇ ਜਾ ਕੇ ਤਾਰ ਦੇਣੀ ਹਾਂ ਤੇ ਉੱਥੇ ਤੈਨੂੰ ਨਵੇਂ ਤਿੰਨ ਦੇ ਦੇਣੇ ਉਹਨਾਂ ਨੇ ਅੱਛਾ ਇਹ ਨਵੇਂ ਤੂੰ ਸੁਣਿਆ ਯਾਰ ਮੈਂ ਚਲੋ ਦੇਖਦੇ ਉੱਥੇ ਜਾ ਕੇ ਕੀ ਹੈ ਕੀ ਨਹੀਂ ਤੁਹਾਨੂੰ ਦੱਸਾਂਗੇ ਕਿੱਥੇ ਜਾ ਰਹੇ ਹਾਂ ਅੱਜ ਆਪਾਂ ਬਾਰਬੀਕਿਊ ਵੀ ਕਰਾਂਗੇ ਬੈਠਾਂਗੇ ਗਾਰਡਨ 'ਚ ਲਾ ਗਿਆ ਪੂਰਾ ਓਕੇ ਰਿਪੋਰਟ ਕੰਮ ਕਰਾਂਗੇ ਬੱਕਰਾ ਬੱਕਰੇ ਬੰਨ ਗਏ ਚਲੋ ਚੱਲੀਏ ਯਾਰ ਫਿਰ ਵਿਦਾਊਟ ਵੇਸਟਿੰਗ ਟਾਈਮ ਚਲੋ ਤੁਹਾਨੂੰ ਜੈਂਟਲਮੈਨ ਲੈ ਕੇ ਚੱਲੀਏ ਉੱਥੇ ਜਾ ਕੇ ਵੀਡੀਓ ਨਹੀਂ
ਆਂਟੀ ਨੂੰ ਕਿਆ ਕਹਿੰਦੀ ਆਂਟੀ ਕਹਿੰਦੀ ਕਿ ਤੁਹਾਡੇ ਪੈਸੇ ਹੋ ਗਏ ਰਾਤੀ ਬੜਾ ਗੰਦ ਪਾਇਆ ਇਹਨਾਂ ਨੇ ਮੈਂ ਕਿਹਾ ਆਂਟੀ ਆਂਟੀ ਬਾਰ ਬਾਰ ਅਸੀਂ ਕਰਦਾ ਨਾ ਸਾਹਿਬ ਮੈਂ ਕਿਹਾ ਆਂਟੀ ਪੱਕਾ ਬਾਰ ਬਾਰ ਪੁੱਛੀਏ ਉਹ ਪੱਕੇ ਸਾਰੇ ਲਾਸ਼ ਨੂੰ ਚਲੋ ਗਏ ਚਲੀਏ ਫਿਰ ਖਲਾਰ ਕੇ ਆਇਆ ਲਾਸ਼ ਹੋਰ ਸੁਣ ਲਓ ਰਾਤ ਸਰਚ ਮਾਰੇ ਟੈਕਸੀ ਬੁੱਕ ਕਰਨ ਲੱਗ ਗਿਆ www.uber.com ਦਾਰੂ ਆ ਦੇਖਿਆ ਇਹ ਸਾਲਿਆਂ ਨੇ ਉੱਥੇ ਰਹਿਣਾ ਗੱਡੀ ਦੇਖੀ ਇਹਨੇ ਕਿੰਨੇ ਟਿਸ਼ੂ ਕਹਿੰਦਾ ਭੈਣ ਚੋਦਾ ਕਹਿੰਦਾ 400 pound ਬਿੱਲ ਲੈ ਲਿਆ ਟਿਸ਼ੂ ਕਹਿੰਦਾ 250 pound ਦਾ ਦਿੱਤਾ ਸਾਫ਼ ਕਰਨ ਨੂੰ ਉਹ ਵਿਚਾਰੀ ਨੇ ਪੂਰਾ ਰੋਲ ਦੇ ਕੇ ਭੇਜਿਆ ਡੈ ਨੂੰ ਬਾਹਰ ਕਹਿੰਦਾ ਮੋਟੇ ਗੱਡੀ ਚ ਚਲੋ ਚੱਲੀਏ ਫਿਰ ਚਲੋ ਜੀ ਆਪਾਂ ਚੱਲਦੇ ਹਾਂ ਜੈਂਟਲਮੈਨ ਉਹਨੂੰ ਉੱਥੇ ਜਾ ਕੇ ਮਿਲਦੇ ਹਾਂ ਜੈਂਟਲਮੈਨ ਜੈਂਟਲਮੈਨ ਮਿਲਦੇ ਹਾਂ ਆਪਾਂ ਨੂੰ ਲੈ ਵਿੱਚ ਆ ਗਿਆ ਕੌਣ ਆ ਗਿਆ ਇੱਕੋ ਹੀ ਬੰਦਾ ਨਾ ਆ ਗਿਆ ਸਾਡੇ ਚ ਇੱਕੋ ਬੰਦਾ ਆ ਗਿਆ ਸਾਡੇ ਚ ਨਹੀਂ ਮਤਲਬ ਇੱਕੋ ਇੱਕ ਹੋਰ ਬੰਦਾ ਆ ਗਿਆ ਸਾਡੇ ਚ ਨਾ ਕੇ ਇੱਕ ਹੋਰ ਬੰਦਾ ਆ ਲਗੇ ਸਾਡੇ ਨਾ ਕੇ ਕੁੰਦਲ ਨਾ ਲੈ ਯਾਰ ਬ్రో ਪਲੀਜ਼ ਲੈਣਾ ਤਿਆਰ ਚੱਲ ਆਹ ਚੱਲੀਏ ਯਾਰ ਆ ਜਾ ਚਲੋ ਜੀ ਆ ਦੇਖੋ ਇਹਨਾਂ ਦੀ ਚੱਪਲਾਂ ਢੇਰ ਲਾਇਆ ਬੂਟਾਂ ਦੇ ਇਹਨਾਂ ਨੇ ਰਾਤ ਦੀ ਲਓ ਜੀ ਮੁੰਡੇ ਕਹਿੰਦੇ ਦਾ ਜੈਂਟਲਮੈਨ ਤੋਂ ਘੁੰਮ ਫਿਰ ਕੇ ਆ ਗਏ ਉੱਥੇ ਫੋਨ ਅਲਾਊਡ ਨਹੀਂ ਸੀ ਅੰਦਰ ਯਾਰ ਆਪਾਂ ਕੀ ਕਰ ਸਕਦੇ ਹਾਂ ਹੈ ਤੁਹਾਨੂੰ ਆਪਾਂ ਕੀ ਦੱਸ ਦਈਏ ਉੱਥੇ ਸਾਡੇ ਨਾਲ ਕੀ ਬੀਤੀ ਜਾ ਕੇ ਉੱਥੇ ਸ਼ਰੀਫ ਜੇ ਬੰਦਿਆਂ ਨਾਲ ਸ਼ਰੀਫਾਂ ਨਾਲ ਤੁਸੀਂ ਭਾਜੀ ਕੀ ਕਰਕੇ ਆਏ ਅੰਦਰ ਪ੍ਰਾਈਵੇਟ 'ਚ ਚਲੋ ਜੀ ਹੁਣ ਚੱਲੀਏ ਲਓ ਜੀ ਗੱਡੀ ਚ ਕੀ ਸਮਾਨ ਹੈ ਗੱਡੀ ਤੇ ਕੀ ਸਮਾਨ ਹੈ ਗੱਡੀ ਚ ਅਸਲਾ ਬਹੁਤ ਹੈ ਗੋਟ ਕਹਿੰਦੇ ਮੈਨੂੰ ਪਤਾ ਸਨੈਪਾਂ ਮੇਰੇ ਕਾਫੀ ਜ਼ਿਆਦਾ ਬਹਿ ਗਈਆਂ ਚਲੋ ਜੀ ਹੁਣ ਆਪਾਂ ਬਾਰਬੀਕਿਊ ਕਰਦੇ ਹਾਂ ਤੁਸੀਂ ਛੇਤੀ ਨਿਕਲ ਜਾ ਇੱਥੇ ਤੇਰੇ ਵੱਲੋਂ ਕੈਮਰਾ ਹੋਣੇ ਵਾਲਾ ਏ ਚਲੋ ਜੀ ਹਵੇਲੀ ਦੇ ਅੰਦਰ ਉਹ ਸਾਡੇ ਬਿਰਲੇ ਬੰਦੇ ਨਾ ਯਾਰੀ ਪੱਕੀ ਆ ਉਹ ਜਿੱਥੇ ਰੱਖੀ ਆ ਰੱਖਾਂ ਨੇ ਫਿਰ ਰੱਖੀ ਆ ਯਾਰੀ ਜੇ ਗੰਦਾਰੀ ਨਹੀਂ ਕਦੇ ਸਿਰ ਵੀ ਲਹਾ ਦਿੰਦੇ ਆ ਕਬੂਤਰ ਨਹੀਂ ਡਾਏ ਮੈਂ ਕਦੇ ਹੁਣ ਫੇਰ ਪ੍ਰੀਤ ਆ ਗਿਆ ਤਾ ਇਹਦੇ ਵਿੱਚ ਪ੍ਰੀਤ ਨੇ ਆਣ ਦੇਣਾ ਦੇਖਾ ਚਲੋ ਜੀ ਬਾਰਬੀਕਿਊ ਕਰਦੇ ਟਾਈਮ ਤੁਹਾਨੂੰ ਮਿਲਦੇ ਆ ਚੰਗਾ ਜੀ ਮਾੜਾ ਇੱਕ ਤਾਂ ਕੰਮ ਨਹੀਂ ਵੇਲੀਏ ਐਨਕਾਂ ਨਹੀਂ ਲਾਉਣੀਆਂ ਅੱਖ ਦਿਖ ਜੂ ਕੁਛ ਨਹੀਂ ਹੈ ਯਾਰ ਆਪਾਂ ਤਾਂ ਮਜ਼ਾਕ ਕਰ ਦਿੰਦੇ ਦੇਖ ਲਓ ਅੱਖ ਕਿੱਦਾਂ ਦੀ ਹੈ ਕੁਛ ਨਹੀਂ ਹੈ ਸ਼ਰੀਫ ਬੰਦੇ ਨਾ ਇੱਦਾਂ ਦੇ ਹੁੰਦੇ ਆ ਪਾਣੀ ਪੀਦਾ ਦੇਖੋ ਪਾਣੀ ਪੀ ਪੀ ਕੇ ਮੰਗਾ ਤਾ ਅਸੀਂ ਵਾਟਰ ਪੀਏ ਕਰੋ ਬਹੁਤਾ ਬਹੁਤਾ ਛੱਡੀ ਨਾ
ਓਪੀਐਮ ਨਾਲ ਦੇਣੀ ਯਾਰੀ ਜੀਆ ਤਾਤੀ ਓਪੀਐਮ ਨਾਲ ਦੇਣੀ ਦੂਰ ਹੋਇਓ ਕਹਿੰਦੇ ਬੱਚੂ ਆ ਲੋ ਬਾਈ ਮੁੰਡੇ ਨੂੰ ਚਾਹੇ ਉਹ ਤਾਂ ਆਪਣਾ ਕੇਕ ਆਪੇ ਲੱਗਿਆ ਵਾ ਹੈ ਕੈਂਡਲ ਨਾਲ ਹੈ ਆਪੇ ਲੱਗਿਆ ਹੋਇਆ ਚਲੋ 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 ਆਇਆ ਬਈ ਚਲੋ ਚਲੋ ਓਏ ਗਾਲ ਨਹੀਂ ਕਰਨੀ ਯਾਰ ਇਦਾਂ ਦਾ 18 ਪਲੱਸ ਲੋਕ ਨਹੀਂ ਧਾਰਮਿਕ ਬਲੌਗ ਪੂਰੇ ਬਣਾਉਣੇ ਹੁੰਦੇ ਗਾਲਾਂ ਗੁਲਾਂ ਨਹੀਂ ਕੱਢਣ ਕਰ ਓਏ ਹੋਏ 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 ਓਏ ਹੋਏ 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 ਉਹ ਅੱਗ ਲਾਤੀ ਓਏ ਦੂਜੇ ਵੀ ਬਾਲ ਲੈ ਹੈਪੀ ਬਰਥਡੇ ਟੂ ਯੂ ਹੋ ਗਿਆ ਹੈਪੀ ਬਰਥਡੇ ਇੱਥੇ ਲਾਈਟ ਨਹੀਂ ਹੈ ਹੈਪੀ ਬਰਥਡੇ ਮੋਟੇ ਬਾਬਾ ਕੱਟੋ ਕੱਟ ਆਹ ਲੋ ਖਲਾਓ ਚੱਕ ਲੋ ਚੱਕ ਲੋ ਚੱਕ ਲੋ ਲੈ ਆ ਯਾਰ ਮੈਂ ਮੋਟੇ ਨੂੰ ਯਾਰ ਹੈਲਦੀ ਚੀਜ਼ ਹੈ ਮਾਈ ਫੇਵਰੇਟ ਸਟ੍ਰਾਬੇਰੀ ਓ ਮਾਈ ਗੋਡ ਬਲਜੀਤ ਨੂੰ ਯਾਰ ਪਾਈਨਐਪਲ ਹੀ ਮੇਰਾ ਬਲਜੀਤ ਫੇਵਰੇਟ ਹੈ ਯਾਰ ਦੋਹੇ ਚੀਜ਼ਾਂ ਫੇਵਰੇਟ ਆ ਗਈਆਂ ਆਹੋ ਅੱਡਾ ਦਾ ਹਾਏ ਹਾਏ ਮੈਂ ਬਾਕੀ ਨੂੰ ਵੀ ਖਾਣਾ ਪਾਈ ਲੈ ਖਾਣਾ ਆਪਾਂ ਰਾਤ ਮਾਂਗੋ ਸਿੱਟਣਾ ਨਿਕਲ ਖਾ ਲਿਓ ਯਾਰ ਬੜਾ ਟੇਸਟੀ ਹੈ ਯਾਰ ਕੇਕ ਸਿੱਟਿਓ ਨਾ ਮੇਰੇ ਭਰਾ ਵਾਸਤੇ ਆਰਾਮ ਨਾਲ ਖਾ ਲਿਓ ਕੁੰਡਲ ਪਤਾ ਦੂਰ ਕਰਨ ਵਾਲਾ ਚਲੋ ਚਲੋ ਓਏ ਉਹ ਕੁੰਡਲ ਦੀ ਉਹ ਚਲੋ ਕੁੰਡਲ ਦੀ ਵਧਾਈ ਕਰਨੀ ਕੁੰਡਲ ਯਾਰ ਚੱਜ ਨਾਲ ਮਿਲਦਾ ਯਾਰ ਕੁੰਡਲ ਦੇ ਗਾਣਾ ਲਾਣਾ ਮਾਏ ਇੱਕ ਘਰ ਤੇਰਾ ਜੋੜੇ ਇੱਕ ਜੋੜਨ ਚੱਲੀ ਚਲੋ ਭਾਈ ਚੱਲੇ ਯਾਰ ਆ ਗਏ ਆ ਗਏ ਚਲੋ ਯਾਰ ਕੁੰਡਲ ਨੂੰ ਲਿਆ ਕੁੰਡਲ ਲਾ ਜਾ ਯਾਰ ਆਪਣੇ ਘਰ ਆ ਜਾ ਯਾਰ ਆ ਜਾ ਵਿਆਹ ਕਰ ਲੈ ਕੇ ਚੱਲੇ ਕੁੰਡਲ ਬੈਠ ਬੈਠ ਆ ਜਾ ਓਏ ਕੁੰਡਲ ਬੈਠ ਹੋਏ ਆ ਜਾ ਕੁੰਡਲ ਚੱਲ ਠੀਕ ਹੈ ਨੀ ਮਾਏ ਇੱਕ ਕਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਇਹ ਭਰਾ ਯਾਰ ਕੋਈ ਚੱਕਰ ਨੀ ਯਾਰ ਐਨ ਦੇਖੀ ਯਾਰ ਮੈਨੂੰ ਰੋਣਾ ਆ ਜੂਗਾ ਰੋਣਾ ਨੀ ਸਾਲ ਠੀਕ ਹੈ ਇਕੱਠੇ ਹੀ ਹੈ ਰੋਣਾ ਰੋਣਾ ਨੀ ਚੰਗਾ ਬਲਜੀਤ ਭਾਈ ਯਾਰ ਓਕੇ ਮੇਰਾ ਵੀਰ ਮੈਂ ਆਉਂਗਾ ਕੋਈ ਚੱਕਰ ਨਹੀਂ ਪਿਆ ਉਹ ਲੇਟ ਨਾ ਕਰਾ ਕੇ ਹੁਣ ਪੱਕਾ ਆਵਾਂਗੇ ਹਾਂ
ਬਲਜੀਤ ਆਪਣਾ ਭਰਾ ਹੈ ਹੁਣ ਸਪੋਰਟਰ ਦਾ ਨਾਮ ਹੈ ਬਰੀਕ ਮੈਂ ਆਉਣਾ ਭਰਾ ਜੋ ਹੁਣ ਹੁਣ ਅਸੀਂ ਸਾਡੀ ਖਾਤਰਦਾਰੀ ਫੁੱਲ ਹੋਈ ਹੁਣ ਭਾਈ ਹੁੰਦੀ ਕਰਾਂਗੇ ਆਪਾਂ ਨਾ ਵੀ ਕਰਾਂਗਾ ਮੈਂ ਤਾਂ ਵੀ ਖੁਸ਼ ਹਾਂ ਨਹੀਂ ਭਰਾ ਚਲੋ ਓਕੇ ਚੰਗਾ ਯਾਰ ਕੁੰਡਲ ਨੂੰ ਯਾਰ ਬੇਦਾ ਕਰੀਏ ਚੰਗਾ ਭਰਾ ਯਾਰ ਉਹ ਤੋਂ ਕੁੰਡਲ ਰੋ ਰੂ ਕੇ ਵੀ ਕਰੀ ਹੁੰਦਾ ਕੁੜੀ ਰੋਂਦੀ ਹੁੰਦੀ ਜਾਂਦੀ ਜਾਂ ਘਰਾਂ ਦੇ ਜਾਂਦੀ ਹੁੰਦੀ ਲਾੜਾ ਅੱਗੇ ਮਹਿੰਦਾ ਹੁੰਦਾ ਰੋਣਾ ਫੁੱਲਾਂ ਮੰਗ ਰੱਖਾ ਗਿਆ ਉੱਥੇ ਚੰਗਾ ਮੇਰਾ ਭਰਾ ਸਾਰਿਆਂ ਨੂੰ ਬਾਏ ਬਾਏ ਚੰਗਾ ਲੰਡਨ ਨੂੰ ਆਪਾਂ ਕਰ ਦਿੱਤਾ ਯਾ ਬਾਏ ਨਾਲ ਆਪਾਂ ਵੋਟੀ ਵਿਆਹ ਕੇ ਲੈ ਆਏ ਵੋਟੀ ਵਿਆਹ ਕੇ ਲਿਆਏ ਭਾਜੀ ਆ ਨਾ ਫਲੈਸ਼ ਮਾਰੀ ਨਾਲੇ ਵੀਰ ਮੇਰੇ ਨੂੰ ਹੁਣੇ ਗੇਅਰ ਨੀ ਲੱਭਣ ਦੇ ਹੁਣੇ ਲੱਭਿਆ ਚੰਗਾ ਯਾਰ ਬਹੁਤ ਹੋ ਗਿਆ ਆਖਰੀ ਬਲੌਗ ਤੇ ਨੀ ਪਾਣਾ ਇੰਨਾ ਸਾਡੇ ਕੋਲ ਟਾਈਮ ਨੀ ਹੁੰਦਾ ਬਾਰਾਂ ਬਲੌਗ ਬਣਾਈ ਜਾਈਏ ਬੜੇ ਟਾਈਮ ਬਾਅਦ ਆਪਾਂ ਬਲੌਗ ਬਣਾਇਆ ਵੇਖੋ ਸਾਰੇ ਜਿਹੜੇ ਨਜ਼ਾਰੇ ਲਓ ਰੋਡ ਤੇ ਐਸ਼ ਕਰੋ ਚੰਗਾ ਜੀ ਤੁਹਾਨੂੰ ਰੋਡ ਵਗੈਰਾ ਦਿਖਾਉਂਦਾ ਮੈਂ ਪਹਿਲਾਂ ਸੋਚਿਆ ਸੀ ਉੱਥੇ ਜੀ ਵੈਗਨ ਤੇ ਰੋਜ਼ ਲਵਾ ਕੇ ਲੈਣਾ ਸੀ ਪਰ ਚੱਲ ਐਡਜਸਟ ਕਰੀ ਉਹ ਲਾ ਕੇ ਅੱਖਾਂ ਉੱਤੇ ਰੱਖਦੇ ਡਿਓਰ ਗੱਭਰੂ ਫੀਮ ਡੱਬੀ ਵਿੱਚ ਰੱਖਦੇ ਪਿਓਰ ਗੱਭਰੂ ਪੂਰੇ ਸ਼ੌਂਕ ਨਾਲ ਕੱਢਦੇ ਆ ਟੌਰ ਗੱਭਰੂ ਤੇ ਪਾਉਂਦੇ ਕੁੜਤੇ ਪਜਾਮੇ ਨਾਲ ਬੂਟ ਗੋਰੀ ਸੱਚ ਸਰਦਾਰੀ ਰੀਤਾਂ ਨਾਲ ਐਸ਼ਕਾਰੀ ਕਰ ਚਿੱਟਾ ਸਸਤਾਰ ਪੀ ਸੂਟ ਗੋਰੀ ਭਾਈ ਇੱਜੀਆ ਲਾਏ ਸੰਗ ਟੁੱਪਾਂ ਨਾਲ ਲਾਏ ਵਿੱਚ ਪਿੰਡਾਂ ਵਾਲੇ ਮਿੱਟ ਜੱਟ ਬੂਟ ਗੋਰੀ ਉਹ ਪੱਕਾ ਰੂਟ ਗੋਰੀ ਹਾਂਜੀ ਫਾਈਨਲੀ ਆਪਾਂ ਆਪਣੇ ਹੋਮ ਟਾਊਨ ਗਲਾਸਗੋ ਦਾ ਪੋਰਸ਼ ਏਰੀਆ ਟਰੂਨ ਦੇ ਵਿੱਚ ਪਹੁੰਚ ਚੁੱਕੇ ਹਾਂ ਅਤੇ ਕੁੰਡਲ ਨੂੰ ਅਸੀਂ ਨਾਲੇ ਲੈ ਕੇ ਆ ਗਏ ਦੇਖ ਲਓ ਕੁੰਡਲ ਨੂੰ ਹੈ ਉਹ ਕੁੰਡਲ ਦੇ ਢੇਰ ਲੱਗ ਗਿਆ ਕੁੰਡਲ ਵਾਲੇ ਕੱਪੜਿਆਂ ਦਾ ਆਉਂਦੇ ਨੇ ਟੈਚੀ ਟੂਚੀ ਖੋਲ੍ਹ ਅਤੇ ਉਹ ਕੁੰਡਲ ਨੂੰ ਜਸਟਰੀਟ ਦਾ ਅਕਾਊਂਟ ਦੇ ਦੇਣਾ ਆਪਾਂ ਨਹੀਂ ਤਾਂ ਕਰਾਉਣੀਆਂ ਡਿਲੀਵਰੀਆਂ ਇੱਥੇ ਕੁੰਡਲ ਕਰੇਗਾ ਡਿਲੀਵਰੀਆਂ ਡਿਲੀਵਰੀ ਬੋਏ ਬਣੇਗਾ ਮੈਂ ਕੰਮ ਕਰਨ ਖੁੱਣਾ ਹੈ ਸਾਰਾ ਮੈਂ ਤਾਂ ਵਕੇਸ਼ਨਸ 'ਤੇ ਆਇਆ ਵਕੇਸ਼ਨ 'ਤੇ ਹੁਣ 2 ਮਹੀਨੇ ਵਕੇਸ਼ਨ ਮੈਂ ਕੁੰਡਲ ਨੂੰ ਗੱਡੀ ਲੈ ਕੇ ਦੇਣੀ ਉਹਨਾਂ ਵੀ ਹੈ ਨਾ ਜੇ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਦੇਖੋ 2 ਦਿਨ ਬਾਅਦ ਸਰਪ੍ਰਾਈਜ਼ ਤੁਹਾਡੇ ਲਈ ਉਹ ਦੇਖਦੇ ਹਾਂ ਉਹ ਨਹੀਂ ਹੁਣ ਆਖਰੀ ਬਲੌਗ ਤਾਂ ਅਜੇ ਤਾਂ ਬਲਾਵਾ ਕੋਈ ਬਲੌਗ ਨਹੀਂ ਪਾਉਣਾ ਮੈਨੂੰ ਆ ਗਿਆ ਤਾਂ ਇੱਕ ਹੋਰ ਬਲੌਗ ਬਣਾਉਣਾ
ਪਰ ਭਾਈ ਹੱਥ ਜੋੜੇ ਇਹ ਨੀ ਮਰਦੇ ਬਲੌਗ ਬਲੂਗ ਮੇਰਾ ਬੜੇ ਚਿਰ ਬਾਅਦ ਆ ਬਲੌਗ ਪਾਇਆ ਹੈ ਨੀ ਤੂੰ ਕਰਦੀ ਆ ਬਲੌਗ ਬਲੂਗ ਪਾਉਣ ਦੀ ਕੌਣ ਭੰਕਾਈ ਮਾਰੀ ਆ ਮੈਂ ਬਣਾਉਣਾ ਨੀ ਭਾਵਾਂ ਲਾਈਕ ਮਿਲੀ ਲੈ ਜਾਵੇ ਨਾ ਭਾਈ ਬਲੌਗ ਬਲੂਗ ਨੀ ਬਣਦੇ ਆਖਰੀ ਬਲੌਗ ਇਹ ਇਹ ਤੋਂ ਬਾਅਦ ਪਤਾ ਨੀ ਕਦੋਂ ਬਲੌਗ ਆਊਗਾ ਜਦੋਂ ਆਊਗਾ ਆਪਾਂ ਅਪਲੋਡ ਕਰਾਂਗੇ ਪਾਵਾਂਗੇ ਬਣਾਵਾਂਗੇ ਹੈਨਾ ਸਭ ਕੁਝ ਕਰਾਂਗੇ ਨਾਲ ਤੇਰੀ ਫੋਟੋ ਆ ਗਈ ਹੈ ਮਿਲਦੇ ਆ ਜੀ ਨਾਲ ਤੇਰੀ ਫੋਟੋ ਲਾਉਂਗੇ ਕਿਸੇ ਦਿਖਾ ਦੀ ਆ ਦੇਖੇ ਯਾਰ ਬਾਈ ਉਹ ਬਸ ਤਾਕੜ ਮੈਂ ਹੀ ਆ ਸੋਹਣਾ ਸੁਨੱਖਾ ਇੱਥੇ ਹੋਰ ਇਹੀ ਆ ਬਾਕੀ ਮਰ ਗਏ ਤੇ ਆਪਾਂ ਆਪਣੇ ਬਿਜ਼ੀ ਸਕੈਡਿਊਲ ਦੇ ਵਿੱਚੋਂ ਟਾਈਮ ਕੱਢਿਆ ਤੁਹਾਡੇ ਲਈ ਗਾਈਸ ਸੋ ਤੁਹਾਡਾ ਵੀ ਫਰਜ਼ ਬਣਦਾ ਆ ਇਸ ਨੂੰ ਲਾਈਕ ਕਮੈਂਟ ਸ਼ੇਅਰ ਕਰਨਾ ਹੈ ਇਹ ਬਣ ਗਿਆ ਉਹਦੇ ਨਾਲ ਸਕੋਟਿਸ਼ ਵਾਰ ਯੂ نو ਵਾਰ ਯੂ نو ਲਾਈਕ ਦਾ ਤੇ ਚੰਗਾ ਜੀ ਯਾਰ ਹੁਣ ਮਿਲਦੇ ਆ ਤੁਹਾਨੂੰ ਨਵੇਂ ਬਲੌਗ ਦੇ ਨਾਲ ਕਿਸੇ ਦਿਨ ਅਗਰ ਇੱਥੇ ਆਪਾਂ ਬਣਾਵਾਂਗੇ ਬਲੌਗ ਤੇ ਕੁਛ ਕਹਿਣਾ ਚਾਹੁੰਦਾ ਹੋਵੇ ਦੋ ਦਿਨ ਟਰੈਵਲ ਕਰ ਕਰਕੇ ਤੇ ਨੀਂਦਰ ਬਹੁਤ ਲੱਗੀ ਸੋ ਜਾਈਏ ਹੁਣ ਚੰਗਾ ਜੀ ਹੁਣ ਸੋ ਜਾਈਏ ਮਿਲਦੇ ਆ ਤੁਹਾਨੂੰ ਫੇਰ ਕਦੇ ਹੁਣ ਕਿਤੇ ਬਰੋਲੇ ਦੇ ਜਨਮ ਦਿਨ ਤੇ ਮਿਲਾਂਗੇ ਇਹ ਮੈਂ ਹੁਣ ਬਲੌਗ ਐਡਿਟ ਕਰ ਰਿਹਾ ਸੀ ਤਾਂ ਤਿੰਨੇ ਜਣੇ ਇਕੱਠੇ ਬੈਠੇ ਤੇ ਹੁਣ ਬਸ ਉਹ ਤੋਂ ਇਲਾਵਾ ਤੁਹਾਨੂੰ ਹੁਣ ਹਾਊਸ ਟੂਰ ਕਰ ਦਈਏ ਛੱਡੋ ਪਰ ਉਹਨੂੰ ਹਾਊਸ ਟੂਰ ਕਿਆ ਕਰਨਾ ਹਾਊਸ ਸਾਡਾ ਬਹੁਤ ਹੀ ਘੈਂਟ ਹਾਊਸ ਆ ਉਹਦਾ ਹਾਊਸ ਟੂਰ ਕੀਤਾ ਨਾ ਤੁਸੀਂ ਸ਼ੌਕ ਹੋ ਜਾਣਾ ਮਦਹੋਸ਼ ਹੋ ਜਾਣਾ ਤੁਸੀਂ ਦੇਖ ਕੇ ਸਾਡਾ ਓਨਰ ਪਰ ਉੱਧਰ ਬੈਠੇ ਸਾਡਾ ਓਨਰ ਤਾਂ ਮੈਂ ਤੁਹਾਨੂੰ ਜ਼ਿਆਦਾ ਡੇਰਾ ਬਜਾਏ ਦਾ ਕੀਤਾ ਕਿਸੇ ਨੇ ਹੈ ਚਲੋ ਬਾਕੀ ਯਾਰ ਭੰਗਾਈ ਜਿੰਨੀ ਮਰਜ਼ੀ ਮਾਰੀ ਜਾਓ ਬੋਲੀ ਜਾਣਾ ਮੈਂ ਤਾਂ ਯਾਰ ਹਟਣਾ ਕਿਹੜਾ ਹੈਗਾ ਏ ਚੰਗਾ ਜੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਚੰਗਾ ਬਾਏ ਸਤਿ ਸ਼੍ਰੀ ਅਕਾਲ ਜੀ ਗੁੱਡ ਬਾਏ ਬਾਏ ਬਾਏ